ਹੈਲੋ, ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਆਪਣੇ YouTube ਚੈਨਲ ਹਾਈ-ਫਾਈ ਐਗਜ਼ਾਮ ਸਟੱਡੀ 'ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਮਾਸਟਰ ਕੇਡਰ ਅਤੇ ਲੈਕਚਰਰ ਦੀ ਤਿਆਰੀ ਕਰ ਰਹੇ ਹਾਂ। ਇਹ ਮੇਰਾ ਲੈਕਚਰ 2। ਇਸ ਵਿੱਚ ਮੈਂ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਨਾਲ ਜੁੜੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਈ ਹਾਂ, ਜਿਨ੍ਹਾਂ ਦੀ ਤੁਹਾਡੇ ਪੇਪਰ ਵਿੱਚ ਆਉਣ ਦੀ ਪੂਰੀ ਉਮੀਦ ਹੈ। ਸੋ ਤੁਸੀਂ ਮੇਰੀ ਇਸ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਚਲੋ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵੀਡੀਓ। ਕੁਐਸਚਨ ਨੰਬਰ ਫਸਟ, ਆਜ਼ਾਦੀ ਤੋਂ ਪਹਿਲਾਂ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਸਨ? ਆਪਸ਼ਨ ਫਸਟ, ਆਜ਼ਾਦੀ ਤੋਂ ਪਹਿਲਾਂ ਪੰਜਾਬ ਵਿੱਚ 29 ਜ਼ਿਲ੍ਹੇ ਸਨ। ਕੁਐਸਚਨ ਨੰਬਰ ਸੈਕਿੰਡ, ਆਜ਼ਾਦੀ ਤੋਂ ਬਾਅਦ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਰਹਿ ਗਏ ਸਨ? ਆਪਸ਼ਨ 2, ਆਜ਼ਾਦੀ ਤੋਂ ਬਾਅਦ ਪੰਜਾਬ ਵਿੱਚ ਕੁੱਲ 13 ਜ਼ਿਲ੍ਹੇ ਰਹਿ ਗਏ ਸਨ ਅਤੇ 16 ਨਵੇਂ ਬਣੇ ਦੇਸ਼ ਪਾਕਿਸਤਾਨ ਵਿੱਚ ਚਲੇ ਗਏ ਸਨ। ਕੁਐਸਚਨ ਨੰਬਰ 3, ਆਜ਼ਾਦੀ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਕਿਹੜੀ ਬਣਾ ਦਿੱਤੀ ਗਈ? ਆਪਸ਼ਨ ਫੋਰਥ, ਆਜ਼ਾਦੀ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਬਣਾ ਦਿੱਤੀ ਗਈ। ਇਹ 1952 ਵਿੱਚ ਬਣਾਈ ਗਈ ਸੀ। ਇਸ ਤੋਂ ਪਹਿਲਾਂ ਮੱਧ ਕਾਲ ਤੋਂ ਲੈ ਕੇ ਆਜ਼ਾਦੀ ਤੋਂ ਪਹਿਲਾਂ ਤੱਕ ਪੰਜਾਬ ਦੀ ਰਾਜਧਾਨੀ ਲਾਹੌਰ ਹੀ ਰਹੀ। ਲਾਹੌਰ ਦੇ ਪਾਕਿਸਤਾਨ ਚਲੇ ਜਾਣ 'ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਬਣਾ ਲਿਆ ਗਿਆ। ਕੁਐਸਚਨ ਨੰਬਰ ਫੋਰਥ, ਚੰਡੀਗੜ੍ਹ ਨੂੰ ਡਿਜ਼ਾਈਨ ਕਿਸ ਨੇ ਕੀਤਾ ਸੀ? ਆਪਸ਼ਨ ਫਸਟ, ਚੰਡੀਗੜ੍ਹ ਨੂੰ ਕਾਰਬੂਸੀਅਰ ਨੇ ਡਿਜ਼ਾਈਨ ਕੀਤਾ ਸੀ। ਕੁਐਸਚਨ ਨੰਬਰ 5, ਚੰਡੀਗੜ੍ਹ ਨੂੰ ਬਣਾਉਣ ਦਾ ਹੁਕਮ ਕਿਸ ਨੇ ਅਤੇ ਕਦੋਂ ਦਿੱਤਾ ਸੀ? ਆਪਸ਼ਨ ਫਸਟ, ਚੰਡੀਗੜ੍ਹ ਨੂੰ ਬਣਾਉਣ ਦਾ ਹੁਕਮ ਪੰਡਿਤ ਜਵਾਹਰ ਲਾਲ ਨਹਿਰੂ ਨੇ 1950 ਵਿੱਚ ਦਿੱਤਾ ਸੀ। ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਦੇਖਿਆ ਕਿ ਆਜ਼ਾਦੀ ਤੋਂ ਬਾਅਦ ਲਾਹੌਰ ਪਾਕਿਸਤਾਨ ਵਿੱਚ ਚਲਾ ਗਿਆ ਹੈ, ਹੁਣ ਪੰਜਾਬ ਦੀ ਰਾਜਧਾਨੀ ਕਿਸ ਨੂੰ ਬਣਾਇਆ ਜਾਵੇ, ਤਾਂ ਉਹਨਾਂ ਨੇ ਇੱਕ ਕਾਰਬੂਸੀਅਰ ਨਾਮ ਦੇ ਵਿਅਕਤੀ ਨੂੰ ਇੱਕ ਡਿਜ਼ਾਈਨ ਤਿਆਰ ਕਰਨ ਲਈ ਕਿਹਾ ਅਤੇ ਕਿਹਾ ਕਿ ਇੱਕ ਇਹੋ ਜਿਹਾ ਸ਼ਹਿਰ ਬਣਾਓ ਜੋ ਲਾਹੌਰ ਦੀ ਤੁਲਨਾ ਵਿੱਚ ਬਰਾਬਰ ਖੜਾ ਹੁੰਦਾ ਹੋਵੇ। ਤਾਂ ਉਹਨਾਂ ਨੇ ਚੰਡੀਗੜ੍ਹ ਨੂੰ ਬਣਾਇਆ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ 1952 ਵਿੱਚ ਨਵੇਂ ਬਣੇ ਸ਼ਹਿਰ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਡਿਕਲੇਅਰ ਕਰ ਦਿੱਤਾ ਸੀ। ਕੁਐਸਚਨ ਨੰਬਰ 6, ਪੰਜਾਬ ਵਿੱਚ ਹੁਣ ਕਿੰਨੇ ਜ਼ਿਲ੍ਹੇ ਹਨ? ਆਪਸ਼ਨ ਫਸਟ, ਪੰਜਾਬ ਵਿੱਚ ਹੁਣ ਕੁੱਲ 22 ਜ਼ਿਲ੍ਹੇ ਹਨ। ਕੁਐਸਚਨ ਨੰਬਰ 7, 2006 ਵਿੱਚ ਕਿਸ ਨਗਰ ਦਾ ਨਾਮ ਬਦਲ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਕਰ ਦਿੱਤਾ ਗਿਆ ਸੀ? ਆਪਸ਼ਨ ਫਸਟ, 2006 ਵਿੱਚ ਮੋਹਾਲੀ ਨਾਮ ਦੇ ਨਗਰ ਦਾ ਨਾਮ ਬਦਲ ਕੇ ਉਸ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੱਖ ਦਿੱਤਾ ਗਿਆ ਸੀ। ਕੁਐਸਚਨ ਨੰਬਰ 8, 2008 ਵਿੱਚ ਨਵਾਂ ਸ਼ਹਿਰ ਦਾ ਨਾਮ ਬਦਲ ਕੇ ਕੀ ਕਰ ਦਿੱਤਾ ਗਿਆ ਸੀ? ਆਪਸ਼ਨ ਫਸਟ, 2008 ਵਿੱਚ ਨਵੇਂ ਸ਼ਹਿਰ ਦਾ ਨਾਮ ਬਦਲ ਦਿੱਤਾ ਗਿਆ ਅਤੇ ਉਸ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੱਖ ਦਿੱਤਾ ਗਿਆ ਸੀ। ਕੁਐਸਚਨ ਨੰਬਰ 9, ਸਿੱਖਾਂ ਦੇ ਪਵਿੱਤਰ ਸਥਾਨ ਦੇ ਅੱਗੇ ਸ਼੍ਰੀ ਅਤੇ ਅੰਤ ਵਿੱਚ ਸਾਹਿਬ ਲਗਾਉਣਾ ਕਦੋਂ ਜ਼ਰੂਰੀ ਕਰ ਦਿੱਤਾ ਗਿਆ ਸੀ? ਆਪਸ਼ਨ ਫਸਟ, ਸਿੱਖਾਂ ਦੇ ਪਵਿੱਤਰ ਸਥਾਨ ਅੰਮ੍ਰਿਤਸਰ, ਆਨੰਦਪੁਰ, ਮੁਕਤਸਰ, ਤਰਨਤਾਰਨ, ਇਹਨਾਂ ਦੇ ਨਾਮ ਦੇ ਅੱਗੇ ਸ਼੍ਰੀ ਅਤੇ ਪਿੱਛੇ ਸਾਹਿਬ ਲਗਾਉਣਾ 2015 ਵਿੱਚ ਸ਼ੁਰੂ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਇਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਇਸ ਤਰ੍ਹਾਂ ਪ੍ਰੋਨਾਂਸੀਏਟ ਕੀਤਾ ਜਾਣ ਲੱਗ ਗਿਆ ਸੀ। ਕੁਐਸਚਨ ਨੰਬਰ 10, ਪੰਜਾਬ ਨੂੰ ਭੂਗੋਲਿਕ ਪੱਖੋਂ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ 3, ਪੰਜਾਬ ਨੂੰ ਭੂਗੋਲਿਕ ਪੱਖੋਂ 3 ਭਾਗਾਂ ਵਿੱਚ ਵੰਡਿਆ ਗਿਆ ਹੈ। ਕੁਐਸਚਨ ਨੰਬਰ 11, ਪੰਜਾਬ ਨੂੰ ਭੂਗੋਲਿਕ ਦ੍ਰਿਸ਼ਟੀ ਤੋਂ ਕਿਹੜੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਫੋਰਥ, ਪੰਜਾਬ ਨੂੰ ਭੂਗੋਲਿਕ ਦ੍ਰਿਸ਼ਟੀ ਤੋਂ 3 ਭਾਗਾਂ ਵਿੱਚ ਵੰਡਿਆ ਗਿਆ ਹੈ। ਫਸਟ, ਹਿਮਾਲਿਆ ਅਤੇ ਉਸਦੀਆਂ ਉੱਤਰੀ ਪੱਛਮੀ ਪਹਾੜੀਆਂ। ਸੈਕਿੰਡ, ਉਪ ਪਹਾੜੀ। ਥਰਡ, ਮੈਦਾਨੀ ਖੇਤਰ। ਕੁਐਸਚਨ ਨੰਬਰ 12, ਹਿਮਾਲਿਆ ਦੀਆਂ ਪਹਾੜੀਆਂ ਨੂੰ ਕਿਹੜੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਫੋਰਥ, ਹਿਮਾਲਿਆ ਦੀਆਂ ਪਹਾੜੀਆਂ ਨੂੰ 3 ਭਾਗਾਂ ਵਿੱਚ ਵੰਡਿਆ ਗਿਆ। ਹਿਮਾਲਿਆ ਦੀਆਂ ਪਹਾੜੀਆਂ ਜੋ ਸਭ ਤੋਂ ਉੱਪਰ ਹਨ ਉਹਨਾਂ ਨੂੰ ਮਹਾਨ ਹਿਮਾਲਿਆ ਅਤੇ ਜੋ ਵਿਚਕਾਰ ਵਿੱਚ ਹਨ ਉਹਨਾਂ ਨੂੰ ਮੱਧ ਹਿਮਾਲਿਆ ਅਤੇ ਜੋ ਸਭ ਤੋਂ ਹੇਠਾਂ ਹਨ ਉਹਨਾਂ ਨੂੰ ਬਾਹਰਲਾ ਹਿਮਾਲਿਆ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 13, ਹਿਮਾਲਿਆ ਪਰਬਤ ਤੋਂ ਕੀ ਭਾਵ ਹੈ? ਆਪਸ਼ਨ ਫਸਟ, ਹਿਮਾਲਿਆ ਪਰਬਤ ਤੋਂ ਭਾਵ ਬਰਫ਼ ਦਾ ਘਰ ਹੈ। ਕੁਐਸਚਨ ਨੰਬਰ 14, ਹਿਮਾਲਿਆ ਪਰਬਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਆਪਸ਼ਨ ਸੈਕਿੰਡ, ਹਿਮਾਲਿਆ ਪਰਬਤ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਹੈ। ਕੁਐਸਚਨ ਨੰਬਰ 15, ਪੰਜਾਬ ਦੇ ਦਰੇ ਦੇ ਨਾਮ ਦੱਸੋ। ਆਪਸ਼ਨ ਫੋਰਥ, ਪੰਜਾਬ ਵਿੱਚ 5 ਦਰੇ ਹਨ, ਉਹਨਾਂ ਦੇ ਨਾਮ ਖੈਬਰ, ਕੁਰਮ, ਟੋਚੀ, ਬੋਲਾਨ, ਗੋਮਲ। ਦਰੇ ਤੋਂ ਭਾਵ ਰਾਸਤਾ ਹੈ। ਖੈਬਰ ਦਰਾ ਸਭ ਤੋਂ ਮਹੱਤਵਪੂਰਨ ਹੈ ਕਿਉਂਕਿ ਹੁਣ ਤੱਕ ਪੰਜਾਬ ਵਿੱਚ ਜਿੰਨੇ ਵੀ ਹਮਲਾਵਰ ਆਏ ਸਨ ਉਹ ਖੈਬਰ ਦਰਾ ਪਾਰ ਕਰਕੇ ਹੀ ਆਏ ਸਨ। ਕੁਐਸਚਨ ਨੰਬਰ 16, ਸ਼ਿਵਾਲਿਕ ਦੀਆਂ ਪਹਾੜੀਆਂ, ਪਹਾੜ ਅਤੇ ਮੈਦਾਨਾਂ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਫੋਰਥ, ਸ਼ਿਵਾਲਿਕ ਦੀਆਂ ਪਹਾੜੀਆਂ, ਪਹਾੜ
ਤੇ ਉਹਨਾਂ ਦੇ ਮੈਦਾਨਾਂ ਦੇ ਵਿਚਕਾਰ ਜੋ ਇਲਾਕਾ ਹੁੰਦਾ ਹੈ ਉਸ ਨੂੰ ਉਪ ਪਹਾੜੀ ਇਲਾਕਾ ਵੀ, ਅਰਧ ਪਹਾੜੀ ਪ੍ਰਦੇਸ਼ ਜਾਂ ਫਿਰ ਤਰਾਈ ਪ੍ਰਦੇਸ਼ ਵੀ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 17, ਜਮਨਾ ਅਤੇ ਰਾਵੀ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦੇ ਹਨ? ਆਪਸ਼ਨ ਫਸਟ, ਜਮਨਾ ਅਤੇ ਰਾਵੀ ਨਦੀ ਦੇ ਵਿਚਕਾਰ ਜੋ ਵੀ ਇਲਾਕਾ ਆਉਂਦਾ ਹੈ ਉਸ ਨੂੰ ਪੂਰਬੀ ਮੈਦਾਨ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 18, ਰਾਵੀ ਅਤੇ ਸਿੰਧ ਦਰਿਆ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦਾ ਹੈ? ਆਪਸ਼ਨ ਸੈਕਿੰਡ, ਰਾਵੀ ਅਤੇ ਸਿੰਧ ਦਰਿਆ ਦੇ ਵਿਚਕਾਰਲੇ ਇਲਾਕੇ ਨੂੰ ਪੱਛਮੀ ਇਲਾਕਾ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 19, ਪੰਜਾਬ ਨੂੰ ਦੁਆਬਿਆਂ ਵਿੱਚ ਕਿਸ ਨੇ ਵੰਡਿਆ? ਆਪਸ਼ਨ 3, ਪੰਜਾਬ ਨੂੰ ਦੁਆਬਿਆਂ ਦੇ ਵਿੱਚ ਅਕਬਰ ਨੇ ਵੰਡਿਆ ਸੀ। ਕੁਐਸਚਨ ਨੰਬਰ 20, ਦੋ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ 4, ਦੋ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਦੁਆਬਾ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 21, ਅਕਬਰ ਦੇ ਸਮੇਂ ਪੰਜਾਬ ਵਿੱਚ ਕਿੰਨੇ ਦੁਆਬੇ ਸਨ? ਫਸਟ, ਅਕਬਰ ਦੇ ਸਮੇਂ ਪੰਜਾਬ ਵਿੱਚ 5 ਦੁਆਬੇ ਸਨ ਅਤੇ ਅਕਬਰ ਨੇ ਹੀ ਪੰਜਾਬ ਨੂੰ 5 ਦੁਆਬਿਆਂ ਵਿੱਚ ਵੰਡਿਆ ਸੀ। ਕੁਐਸਚਨ ਨੰਬਰ 22, ਪੰਜਾਬ ਦੀ ਵੰਡ ਤੋਂ ਬਾਅਦ ਪੰਜਾਬ ਵਿੱਚ ਕਿੰਨੇ ਦੁਆਬੇ ਰਹਿ ਗਏ? ਆਪਸ਼ਨ ਫਸਟ, ਪੰਜਾਬ ਦੀ ਵੰਡ ਤੋਂ ਬਾਅਦ ਪੰਜਾਬ ਵਿੱਚ 2 ਹੀ ਦੁਆਬੇ ਰਹਿ ਗਏ, ਦੁਆਬਾ ਬਾਰੀ ਅਤੇ ਦੁਆਬਾ ਵੀਸਤ। ਕੁਐਸਚਨ ਨੰਬਰ 23, ਦੁਆਬਾ ਕਿਸ ਭਾਸ਼ਾ ਦਾ ਸ਼ਬਦ ਹੈ? ਸੈਕਿੰਡ, ਦੁਆਬਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਬਿਆਸ ਅਤੇ ਰਾਵੀ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਫਸਟ, ਬਿਆਸ ਅਤੇ ਰਾਵੀ ਦੇ ਵਿਚਕਾਰਲੇ ਇਲਾਕੇ ਨੂੰ ਬਾਰੀ ਦੁਆਬ ਕਿਹਾ ਜਾਂਦਾ ਹੈ। ਜਿਵੇਂ ਆਪਾਂ ਪਿਛਲੇ ਕੁਐਸਚਨ ਵਿੱਚ ਪੜ੍ਹਿਆ ਕਿ ਦੋ ਦਰਿਆਂ ਦੇ ਵਿਚਕਾਰ ਇਲਾਕੇ ਨੂੰ ਦੁਆਬਾ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਇਸ ਵਿੱਚ ਬਿਆਸ ਤੋਂ ਬਾ ਅਤੇ ਰਾਵੀ ਤੋਂ ਰੀ ਲਿਆ ਗਿਆ, ਇਸ ਕਰਕੇ ਬਿਆਸ ਅਤੇ ਰਾਵੀ ਵਿਚਕਾਰਲੇ ਇਲਾਕੇ ਨੂੰ ਬਾਰੀ ਦੁਆਬ ਕਿਹਾ ਜਾਣ ਲੱਗ ਪਿਆ। ਹੁਣ ਆਪਾਂ ਮੈਪ ਵਿੱਚ ਇਹ ਦੇਖਦੇ ਹਾਂ ਕਿ ਬਾਰੀ ਦੁਆਬ ਵਿੱਚ ਕਿਹੜੇ ਕਿਹੜੇ ਇਲਾਕੇ ਆਉਂਦੇ ਹਨ ਪੰਜਾਬ ਦੇ। ਮੈਪ ਵਿੱਚ ਦੇਖੋ, ਇਹ ਰਾਵੀ ਨਦੀ, ਇਹ ਵਾਲੀ ਬਿਆਸ ਨਦੀ, ਸੋ ਇਸ ਵਿਚਕਾਰਲੇ ਇਲਾਕੇ ਨੂੰ ਬਾਰੀ ਦੁਆਬ ਕਿਹਾ ਜਾਂਦਾ ਹੈ ਅਤੇ ਇਸ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨ ਤਾਰਨ ਜ਼ਿਲ੍ਹੇ ਸ਼ਾਮਿਲ ਹੋ ਜਾਂਦੇ ਹਨ। ਕੁਐਸਚਨ ਨੰਬਰ 25, ਬਿਆਸ ਅਤੇ ਸਤਲੁਜ ਦਰਿਆ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ 4, ਬਿਆਸ ਅਤੇ ਸਤਲੁਜ ਦਰਿਆ ਵਿਚਕਾਰਲੇ ਇਲਾਕੇ ਨੂੰ ਵਿਸਤ ਦੁਆਬ ਕਿਹਾ ਜਾਂਦਾ ਹੈ। ਇਸ ਵਿੱਚ ਬਿਆਸ ਤੋਂ ਬੀ ਅਤੇ ਸਤਲੁਜ ਤੋਂ ਸੱਤ ਲਿਆ ਗਿਆ, ਸੋ ਇਹ ਇਸ ਵਿਚਕਾਰਲਾ ਇਲਾਕਾ ਵਿਸਤ ਦੁਆਬ ਬਣ ਗਿਆ। ਹੁਣ ਆਪਾਂ ਮੈਪ ਦੀ ਸਹਾਇਤਾ ਨਾਲ ਦੇਖਦੇ ਹਾਂ ਕਿ ਵਿਸਤ ਦੁਆਬ ਵਿੱਚ ਪੰਜਾਬ ਦੇ ਕਿਹੜੇ ਕਿਹੜੇ ਇਲਾਕੇ ਸ਼ਾਮਿਲ ਹਨ। ਹਾਂਜੀ, ਆਹ ਬਿਆਸ ਨਦੀ, ਆਹ ਵਾਲੀ ਸਤਲੁਜ, ਇਸ ਦੇ ਵਿਚਕਾਰਲੇ ਇਲਾਕੇ ਨੂੰ ਵਿਸਤ ਦੁਆਬ ਕਿਹਾ ਜਾਂਦਾ ਹੈ। ਸੋ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਹ ਸਾਰੇ ਵਿਸਤ ਦੁਆਬ ਦੇ ਅੰਦਰ ਆਉਂਦੇ ਹਨ। ਕੁਐਸਚਨ ਨੰਬਰ 26, ਵਿਸਤ ਦੁਆਬ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ 3, ਵਿਸਤ ਦੁਆਬ ਨੂੰ ਦੁਆਬਾ ਅਤੇ ਸਤਲੁਜ ਪਰ ਪ੍ਰਦੇਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕੁਐਸਚਨ ਨੰਬਰ 27, ਬਾਰੀ ਦੁਆਬ ਵਿੱਚ ਰਹਿਣ ਵਾਲੇ ਲੋਕਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਫਸਟ, ਬਾਰੀ ਦੁਆਬ ਵਿੱਚ ਰਹਿਣ ਵਾਲੇ ਲੋਕਾਂ ਨੂੰ ਮਜੇਲ ਕਿਹਾ ਜਾਂਦਾ ਹੈ, ਕਿਉਂਕਿ ਕਿਸੇ ਟਾਈਮ 'ਤੇ ਇਸ ਵਿੱਚ ਮਾਝਾ ਨਾਮ ਦੀ ਜਾਤੀ ਰਾਜ ਕਰਿਆ ਕਰਦੀ ਸੀ, ਉਹਨਾਂ ਦੇ ਨਾਮ ਤੋਂ ਹੀ ਇੱਥੇ ਰਹਿਣ ਵਾਲੇ ਵਸਨੀਕਾਂ ਨੂੰ ਮਜੇਲ ਕਿਹਾ ਜਾਣ ਲੱਗ ਪਿਆ। ਕੁਐਸਚਨ ਨੰਬਰ 28, ਰਾਵੀ ਅਤੇ ਚਨਾਬ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਫਸਟ, ਰਾਵੀ ਅਤੇ ਚਨਾਬ ਦੇ ਵਿਚਕਾਰਲੇ ਇਲਾਕੇ ਨੂੰ ਰਚਨਾ ਦੁਆਬ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 29, ਰਚਨਾ ਦੁਆਬ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਹਨ? ਆਪਸ਼ਨ ਫੋਰਥ, ਰਚਨਾ ਦੁਆਬ ਵਿੱਚ ਗੁਜਰਾਂਵਾਲਾ, ਸ਼ੇਖਪੁਰਾ ਅਤੇ ਸਿਆਲਕੋਟ ਜ਼ਿਲ੍ਹੇ ਆਉਂਦੇ ਹਨ। ਕੁਐਸਚਨ ਨੰਬਰ 30, ਝੱਜ ਦੁਆਬ ਕਿਹੜੇ ਦਰਿਆ ਦੇ ਵਿਚਕਾਰ ਦਾ ਇਲਾਕਾ ਹੈ? ਆਪਸ਼ਨ ਸੈਕਿੰਡ, ਚਨਾਬ ਅਤੇ ਝਾਲਬ ਦਰਿਆ ਦੇ ਵਿਚਕਾਰ ਵਾਲੇ ਇਲਾਕੇ ਨੂੰ ਝੱਜ ਦੁਆਬ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 31, ਦੁਆਬਾ ਸਿੰਧ ਸਾਗਰ ਕਿਹੜੇ ਦਰਿਆ ਦੇ ਵਿਚਕਾਰ ਦਾ ਇਲਾਕਾ ਹੈ? ਆਪਸ਼ਨ ਸੈਕਿੰਡ, ਦੁਆਬਾ ਸਿੰਧ ਸਾਗਰ ਸਿੰਧ ਅਤੇ ਝਾਲਬ ਦੇ ਵਿਚਕਾਰ ਦਾ ਇਲਾਕਾ ਹੈ। ਕੁਐਸਚਨ ਨੰਬਰ 32, ਸਤਲੁਜ ਅਤੇ ਘੱਗਰ ਦਰਿਆ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ 3, ਸਤਲੁਜ ਅਤੇ ਘੱਗਰ ਦਰਿਆ ਦੇ ਵਿਚਕਾਰ ਜੋ ਇਲਾਕਾ ਹੈ ਉਸਨੂੰ ਮਾਲਵਾ ਕਿਹਾ ਜਾਂਦਾ ਹੈ। ਹੁਣ ਆਪਾਂ ਮੈਪ ਦੀ ਸਹਾਇਤਾ ਨਾਲ ਦੇਖਦੇ ਹਾਂ ਕਿ ਮਾਲਵਾ ਦੇ ਵਿੱਚ ਕਿਹੜੇ ਕਿਹੜੇ ਇਲਾਕੇ ਸ਼ਾਮਿਲ ਹਨ। ਹਾਂਜੀ, ਆਏ ਆਪਣੀ ਸਤਲੁਜ ਨਦੀ, ਇਸ ਦੇ ਨੀਚੇ ਘੱਗਰ ਨਦੀ, ਸੋ ਇਹ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਅਤੇ ਰੂਪਨਗਰ, ਇਹ ਸਾਰੇ ਇਲਾਕੇ ਮਾਲਵਾ ਦੇ ਖੇਤਰ ਥੱਲੇ ਆਉਂਦੇ ਹਨ। ਕੁਐਸਚਨ ਨੰਬਰ 33, ਘੱਗਰ ਅਤੇ ਜਮਨਾ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਫਸਟ,
ਘੱਗਰ ਅਤੇ ਜਮੁਨਾ ਵਿਚਕਾਰਲੇ ਇਲਾਕੇ ਨੂੰ ਬਾਂਗਰ ਕਿਹਾ ਜਾਂਦਾ ਹੈ ਅਤੇ ਇਸ ਨੂੰ ਅੱਜ ਕੱਲ੍ਹ ਦਾ ਹਰਿਆਣਾ ਵੀ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 34 ਪੰਜਾਬ ਦੇ ਲੋਕ ਘੋੜੇ ਕਿੱਥੋਂ ਮੰਗਵਾਉਂਦੇ ਸਨ? ਆਪਸ਼ਨ 4 ਪੰਜਾਬ ਦੇ ਲੋਕ ਘੋੜੇ ਅਰਬ ਤੋਂ ਮੰਗਵਾਉਂਦੇ ਸਨ। ਕੁਐਸਚਨ ਨੰਬਰ 35 ਸੂਬਾ ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਪ੍ਰਯੋਗ ਕੀਤਾ ਸੀ? ਆਪਸ਼ਨ 3 ਸੂਬਾ ਸ਼ਬਦ ਸਭ ਤੋਂ ਪਹਿਲਾਂ ਅਕਬਰ ਨੇ ਪ੍ਰਯੋਗ ਕੀਤਾ ਸੀ ਅਤੇ ਇਹ ਸ਼ਬਦ ਅਕਬਰ ਨੇ ਪੰਜਾਬ ਦੇ ਲਈ ਹੀ ਵਰਤਿਆ ਸੀ। ਹਾਂਜੀ, ਇਸ ਵੀਡੀਓ ਵਿੱਚ ਆਪਾਂ ਪੰਜਾਬ ਦੇ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਨਾਲ ਸੰਬੰਧਿਤ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਦੇਖੇ, ਜਿਨ੍ਹਾਂ ਦੀ ਤੁਹਾਡੇ ਪੇਪਰ ਵਿੱਚ ਆਉਣ ਦੀ ਪੂਰੀ ਉਮੀਦ ਹੈ। ਸੋ ਤੁਸੀਂ ਮੇਰੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਹੋਰ ਵੀਡੀਓ ਚਾਹੀਦੇ ਹਨ ਤਾਂ ਤੁਸੀਂ ਸਾਡਾ ਹਾਈ-ਫਾਈ ਐਗਜ਼ਾਮ ਸਟੱਡੀ ਚੈਨਲ ਵਿਜ਼ਿਟ ਕਰੋ। ਥੈਂਕ ਯੂ।